वेलकम मामा जी, वेलकम, आ जाओ। अस्सलाम वालेकुम मामा जी। वालेकुम सलाम। खैरियत है जी अम्मा जी? बिल्कुल ठीक। आ गए हो? हां जी अम्मा। मैं आ गई उधरो रजिया लो आंदी पी सोच दी छागे बैठे होंगे। हला आई अम्मा, तशरीफ रखिए आइए। आनी आ जी आनी, मेरा अपना बड़ा दिल करदा है जी अम्मा तुहाडे नाल बैठ के गल्लां करां। मेहरबानी मां जी। तुसी भी आंदे होवोगे, मां ते रोज ही आ जांदी। मां जी तुहाडियां ते बरकतां ने। हां जी। अच्छा पुत्तर जिउंदे रहो। आमीन। बड़ा दुख हुंदा है जदों वेखीदा है कि की बन गईयां ने उन लोकां नूं। जी। रजिया बेचारी मरण वाली होई। क्यों अम्मा, खैरियत तो है? गशियां पैन डईयां, सुपुत्तर नूं पुलिस फड़ के लै गई। बादशाह दे ले जी इहदा डकैती च ना आ गया। मैं क्या तुम्हें कहती रहती थी, मैं जदों भी उसके दरवाजे के आगे से गुजरी हूँ ना, वो मुंडा बाहर बैठा होता था जी। तो मैं कहती थी ये कौन है जो इसके साथ बैठे होते हैं, कोई ओपरे ही मुंडे ने। तो दो तीन दफा मैंने उसकी माँ को कहा है कि अब मुंडा जरा तेरा अख्तर, मुझे लगता है कि इसकी सोसाइटी ठीक नहीं रही। कहती है नहीं माँ जी, उसके क्लास फैलो है पुराने। अच्छा। मैं क्या पुत्र जी उंदी रहो, मैं ते जो वेख्या तेन दस छड़िया। सिगरट पीन दे उंदे ने ते सुमरे हो जिया कम्मा च पै गए मुंडे। हाँ जी। तो मैंने कहा कि तुम्हें याद होगा मैंने तुम्हें ये भी कहा था जब तुमने मुझे बड़ा खुश हो के बताया कि फोन लखा रुपया दा पता नहीं कितना कहती है, 4 लाख के पता नहीं कितने का। मैं क्या इतना महंगा फोन खरीदा है? तो तुम तो कहती हो कि अभी उसकी नौकरी इतनी अच्छी नहीं। वेखो ना जरा, एफए पढ़ के ते दौड़ गया तो अब किसी दफ्तर में किसी कंपनी के लगा हुआ है। तो मैंने कहा कंपनी ने दिया है उसे? अच्छा। कहती है नहीं माँ जी, वो कह रहा था कि मुझे दोस्त मेरे ने गिफ्ट किया है। अच्छा। मैं क्या पुत्र, इतना महंगा फोन तो सके बच्चियां नु नहीं लेके दिता जांदा ते दोस्त केड़े ने गिफ्ट कर दे। मैं क्या ध्यान कर, दोस्त भी मुझे अच्छे नहीं लगते इसके। ऊपर से फिर एक दफा मैंने कहा मुंडे तुम्हारे ने नवा मोटरसाइकिल खरीदा है बता रहा था। कहती आहो मां जी किश्तां ते लिया छो। मैं क्या पुत्र ले ते लगाइए ते केड़ियां किश्तां ते ले लिया छो, तनहा आंदी से थोड़ी है बड़ी। तो पुत्र बात ये है के औलाद पे नजर रखनी चाहिए। बिल्कुल बजा फरमाया। जब आप देखते हैं कि औलाद के लक्षण ही और हुए हैं, निके निके मुंडे जो हैं वो आपके सामने बच्चे आपके मोबाइल नवा ले आए या मोटरसाइकिल गड्डी ले ले या घर में रोज आते हुए पिज्जा ले आए, तनहा जेड़ी उठाई जा रोवे ते पिज्जा रोज आ रिया होवे, तो आपको फिक्र होनी चाहिए। बिल्कुल। औलाद घर च पैसे ले आन दई होवे ते मां प्यो ऐसे गलों राजी हुंदे ने के चलो मौजां लग गईयां ने। ए नहीं वेंदे के पैसे आउन कित्थों दे ने। मगर अम्मा कुछ वालदैन तो ऐसे होते हैं कि बच्चों की इन चीजों के ऊपर खुश हो रहे होते हैं कि हमारा बच्चा कमाने लग गया है। वही तो मैं बता रही हूँ कि मुझे फड़ा मार मार के सुनांदी सी ते हुन रो रो के हशर होया छु के मां जी किसे नु तुसी अगर कह सकदे हो ते कहो। मेरा एक भतीजा है ना पुलिस में। अच्छा। मैं क्या पुत्र भतीजे नु मैं जाके की कवा के डाकू छाड़ दे। वो अगो कवे के फुफो तेरा नाम फरीदा है या फूलन देवी है। कहती है नहीं उन्हों कवो अपना मुंडा है।
ਮੈਂ ਕਿਹਾ ਉਹਨੂੰ ਕੀ ਕਵਾਂ ਆਪਣਾ ਮੁੰਡਾ ਡਾਕੂ ਹੈ ਅਕਲ ਕਰ ਮੈਂ ਕਿਹਾ ਪੁੱਤਰ ਆਪ ਪਹਿਲੇ ਤੁਹਾਡੇ ਕੰਨ ਖੜੇ ਹੋਣੇ ਚਾਹੀਦੇ ਇਸ ਤੋਂ ਪਹਿਲੇ ਕਿ ਇਹੋ ਜਿਹਾ ਸੁਣਿਆ ਆਵੇ ਕਿ ਫਿਰ ਰੌਂਗਟੇ ਖੜੇ ਹੋ ਜਾਣ ਕੰਨ ਹੀ ਖੜੇ ਕਰ ਲਓ ਤੇ ਫਿਰ ਹੀ ਗੱਲ ਸਿੱਧੀ ਰਹਿੰਦੀ ਮੈਂ ਕਿਹਾ ਉਸ ਵਕਤ ਤੁਮੇ ਮੈਂ ਕਹਿਤੀ ਥੀ ਕਿ ਪੁੱਤਰ ਤੁਮਹਾਰਾ ਜੋ ਹੈ ਯੇ ਨਹੀਂ ਅੱਛੇ ਲੜਕੋ ਕੇ ਸਾਥ ਫਿਰਤਾ ਬੈਠਤਾ ਹਮ ਵੀ ਆਖਰੀ ਤੇਰੀ ਮਹੱਲੇ ਮੇ ਰਹਤੇ ਪਤਾ ਚੱਲ ਜਾਤਾ ਹੈ ਸਹੀ ਹੈ ਆ ਬੱਚੇ ਜੋ ਹੈ ਪਤਾ ਚੱਲ ਜਾਤਾ ਹੈ ਕਿ ਯੇ ਕਿਸ ਤਰ੍ਹਾਂ ਕੀ ਤਬੀਅਤ ਕੇ ਹੋ ਗਏ ਹੋ ਬਿਲਕੁਲ ਸਲਮਾ ਦਾ ਵੀ ਮੁੰਡਾ ਜਿਹੜਾ ਹੈ ਜੀ ਦੇਖੋ ਨਾ ਇਤਨਾ ਅੱਛਾ ਬੱਚਾ ਮਸਜਿਦ ਸੇ ਨਿਕਲਤੇ ਹੋਏ ਵੀ ਉਸੇ ਮੈਂ ਦੇਖਤੀ ਹੂੰ ਸਲਾਮ ਵੀ ਐਸੇ ਖੜੇ ਹੋ ਕੇ ਬੜੇ ਅਦਬ ਸੇ ਕਰਤਾ ਹੈ ਆਂਟੀ ਸਲਾਮ ਅਲੈਕਮ ਮੈਂ ਆਗੇ ਸੇ ਪਿਆਰ ਕਰਤੀ ਹੂੰ ਸਰ ਪੇ ਦੁਆਏ ਦੇਤੀ ਮੈਨੇ ਉਸਸੇ ਪੂਛਾ ਮੈਂ ਕਿਹਾ ਸੁਣਾ ਕਹਤਾ ਮਾਂ ਜੀ ਅੱਲਾ ਕਾ ਫਜ਼ਲ ਹੈ ਬੜੀ ਅੱਛੀ ਜੋਬ ਲੱਗ ਗਈ ਹੋਈ ਹੈ ਮੇਰੀ ਅਬ ਤੋ ਅੰਮਾ ਕਹਿ ਰਹੀ ਹੈ ਕਿ ਤੁਹਾਡੀ ਸ਼ਾਦੀ ਕਰ ਦੂੰ ਤੋ ਮੈਨੇ ਕਿਹਾ ਪੁੱਤਰ ਜੋਬ ਅੱਛੀ ਲੱਗ ਗਈ ਹੈ ਤੋ ਕਰਵਾ ਲੋ ਸ਼ਾਦੀ ਕਹਤੇ ਹਾਂ ਮਾਂ ਜੀ ਮੈਨੇ ਮਾਂ ਸੇ ਕਹਾ ਇੱਕ ਸਾਲ ਬਸ ਔਰ ਦੇ ਮੇਰੀ ਤਨਖਾਹ ਜ਼ਰਾ ਔਰ ਥੋੜੀ ਬਾੜ ਜਾਏ ਤੋ ਫਿਰ ਕਰ ਲੇਤਾ ਯੇ ਜ਼ਿੰਮੇਵਾਰੀ ਕਾ ਅਹਿਸਾਸ ਹੈ ਆਹ ਤੇ ਤੇਰਾ ਮੁੰਡਾ ਲੈ ਨਾਮ ਰਾਤ ਚੂਹਾ ਜਿਹਾ ਆਨੀ ਆਪੇ ਕੇ ਥੋੜੀ ਜੀ ਤਨਹਾਏ ਤੇ ਨਵੀਂ ਮੋਟਰਸਾਈਕਲ ਤੇ 4 ਲੱਖ ਦਾ ਫੋਨ ਏਡਾ ਕਿਹੜਾ ਮਲਕ ਰਿਆਜ ਕੋਲ ਜਾ ਲਗਾ ਸਹੀ ਕਹਿ ਰਹੀ ਅੰਮਾ ਵਾਲਦੈਨ ਕੋ ਚਾਹੀਏ ਆਪਣੇ ਬੱਚੋਂ ਪੇ ਨਜ਼ਰ ਰੱਖੇ ਕਿ ਉਨਕੀ ਆਮਦਨ ਕਿਆ ਹੈ ਔਰ ਵੋ ਜੋ ਚੀਜ਼ੇ ਆਪਣੇ ਸਾਥ ਲਾ ਰਹੇ ਹੈ ਵੋ ਆ ਕਹਾਂ ਸੇ ਰਹੀ ਹੈ ਆਹ ਪੁੱਤਰੇ ਤੇ ਬੜਾ ਜ਼ਰੂਰੀ ਹੈ ਆ ਮੇਰੇ ਸਾਹਮਣੇ ਇੱਕ ਦਿਨ ਗੋਗਾ ਲੰਘਿਆ ਹੈ ਦਰਜਨ ਨਾਲ ਲੈ ਕੇ ਮੈਂ ਕਿਹਾ ਵੀ ਆ ਗਈ ਹੂੰ ਬੇਗਮ ਨਾਨੀ ਨੇੜੇ ਫੜੇ ਨੀ ਕਹਿੰਦਾ ਨਹੀਂ ਮਾਂ ਜੀ ਉਹ ਹੁੰਦੀ ਤੇ ਫਿਰ 2 ਦਰਜਨ ਖਾਣਾ ਹਲੇ ਤੇ ਮੈਂ ਕੱਲਾ ਹੀ ਘਰ ਆ ਹਲੇ ਮੈਨੂੰ ਪਤਾ ਹੈ ਖਾਂਦਾ ਮਾਸ਼ਾ ਅੱਲਾ ਮਗਰ ਮੈਂ ਜਾ ਕੇ ਇਸਕੇ ਦਰਵਾਜ਼ੇ ਕੇ ਅੰਦਰ ਦੇਖ ਕੇ ਆਈ ਅੱਛਾ ਕੀ ਅੰਮਾ ਪੁੱਤਰ ਜੋ ਹੈ ਆਪਣਾ ਤੇ ਰਹਿੰਦਾ ਵੀ ਇੱਥੇ ਹੀ ਹੈ ਯੇ ਬਜ਼ੁਰਗੋਂ ਕੋ ਵੀ ਚਾਹੀਏ ਬੱਚੋਂ ਪੇ ਧਿਆਨ ਰੱਖੇ ਜੀ ਔਰ ਮਾਂ ਬਾਪ ਕੋ ਵੀ ਚਾਹੀਏ ਬਜਾਏ ਖੁਸ਼ ਹੋਣ ਦੇ ਤੇ ਵੱਧ ਵੱਧ ਕੇ ਮਹੱਲੇ ਚ ਫੜਾ ਮਾਰਨ ਦੇ ਕਿ ਮੁੰਡਾ ਮੇਰਾ ਇੰਨੇ ਦਾ ਫੋਨ ਲੈ ਆਇਆ ਤੇ ਮੁੰਡਾ ਮੇਰਾ ਨਵਾਂ ਮੋਟਰਸਾਈਕਲ ਲੈ ਆਇਆ ਤੇ ਤਨਹਾ ਮੁੰਡੇ ਦੀ ਵਿੱਚੋਂ ਚੁੰਗਾ ਕੁਛ ਵੀ ਨਹੀਂ ਹੈ ਮਾਂ ਜੀ ਪਹਿਲੇ ਪਹਿਲੇ ਵਕਤੋਂ ਮੇ ਹੋਤਾ ਥਾ ਕਿ ਬਜ਼ੁਰਗ ਅਗਰ ਬੱਚੋਂ ਕਾ ਖਿਆਲ ਰੱਖਤੇ ਥੇ ਤੋ ਮਾਂ ਬਾਪ ਵੀ ਐਪਰੀਸ਼ੀਏਟ ਕਰਤੇ ਥੇ ਅਬ ਤੋ ਮਾਂ ਬਾਪ ਗੁੱਸਾ ਕਰਤੇ ਹੈ ਕਿਸੇ ਨੂੰ ਅਤੇ ਮੇਰੇ ਨਾਲ ਵੀ ਲੜ ਪਈ ਹੋ ਨਾ ਕੋ ਮੈਨੂੰ ਆਂਦੀ ਹੈ ਤੁਸੀਂ ਤੇ ਉਂਝ ਹੀ ਮੇਰੇ ਮੁੰਡੇ ਦੇ ਖਿਲਾਫ ਹੋ ਮੈਂ ਕਿਹਾ ਮੈਂ ਕਦ ਲਈ ਖਿਲਾਫ ਹੋ ਲਿਆ ਮੇਰੇ ਸਾਹਮਣੇ ਉਹ ਇਲੈਕਸ਼ਨ ਤੇ ਖਲੋ ਗਿਆ ਮੈਂ ਚਲਾ ਅੰਮਾ ਤੇਰੇ ਨਾਲ ਜੋ ਲੜੀ ਹੈ ਤੇ ਨਹੀਂ ਪੁੱਤਰ ਬੜੀਆਂ ਗਾਲਾਂ ਕੱਢਦੀ ਹੋ ਕਾਹਦੇ ਲਈ ਐਵੇਂ ਜਾ ਕੇ ਬੇਇੱਜ਼ਤੋ ਨਹੀਂ ਮੇਰੀ ਹਾਲਾਂ ਬੜੀ ਇੱਜ਼ਤ ਕਰਦੀ ਹੈ ਮਗਰ ਔਲਾਦ ਪਿੱਛੇ ਬੋਲ ਪੈਂਦੀ ਅੰਮਾ ਜੀ ਪਹਿਲੇ ਜ਼ਮਾਨਾ ਔਰ ਥਾ ਕਿ ਇਨਸਾਨ ਕੀ ਸ਼ਾਦੀ ਵੀ ਹੋ ਗਈ ਹੈ ਤਾਂ ਉਹ ਆਪਣੇ ਮਾਂ ਪਿਓ ਸੇ ਮਾਰ ਖਾ ਲੇਤਾ ਥਾ ਅਬ ਤੋ ਛੋਟੇ ਛੋਟੇ ਬੱਚੇ ਹੈ ਵੋ ਮਾਂ ਪਿਓ ਕੋ ਖਾਤਰ ਮੇ ਲਾਤੇ ਹੀ ਨਹੀਂ ਮੈਨੂੰ ਯਾਦ ਹੈ ਚਾਚਾ ਤੁਹਾਡਾ ਅੱਲਾ ਦੋ ਬਾਲ ਸਨ ਸਾਡੇ ਉਦੋਂ ਜੀ ਜੀ ਵੱਡੇ ਦੋਵੇਂ ਮੁੰਡੇ ਅੱਲਾ ਨੇ ਦੇ ਛੱਡੇ ਸਨ ਜੀ ਤੇ ਇੱਕ ਵਾਰੀ ਮੇਰੇ ਸਹੁਰਾ ਸਾਹਿਬ ਲੇਟ ਆਇਆ ਚਾਚਾ ਤੁਹਾਡਾ ਬੂਹਾ ਖੋਲ ਕੇ ਤੇ ਉਹਨਾਂ ਨੇ ਕਿਹਾ ਅੰਦਰ ਵੜ ਨਾ ਜਰਾ ਤੇ ਇੰਜ ਦੀ ਹੋਈ ਛੋਟੀ ਸੀ ਉਹਨਾਂ ਕੋਲ ਵਗਾ ਕੇ ਉਹਨਾਂ ਨੇ ਲੱਕ ਚ ਮਾਰੀ ਤੇ ਆਪ ਹੀ ਡਿੱਗ ਪਏ ਮੈਂ ਕਿਹਾ ਅੱਬਾ ਜੀ ਤੁਹਾਡੇ ਕੋਲੋਂ ਛੋਟੀ ਨਹੀਂ ਮਾਰੀ ਤੇ ਤੁਸੀਂ ਕਿਉਂ ਉਹਦੇ ਤੇ ਜ਼ੁਲਮ ਕੀਤਾ ਕਹਿੰਦੇ ਨੇ ਜ਼ੁਲਮ ਨਹੀਂ ਇਹ ਤੂੰ ਯਾਦ ਕਰੇਗੀ ਕਦੀ ਤੇ ਮੈਨੂੰ ਦੁਆਵਾਂ ਦੇਵੇਂਗੀ ਕਿ ਬੰਦੇ ਮੇਰੇ ਨੂੰ ਇਹਨਾਂ ਨੇ ਸਿੱਧੀ ਰਾਹ ਤੇ ਰੱਖਿਆ ਸਹੀ ਬਾਤ ਕਹਿੰਦੇ ਨੇ ਪੁੱਤਰ 11 ਵਜ ਕਹਿੰਦੇ ਤੇ ਘਰ ਆਇਆ
ਸਾਡੇ ਘਰ ਚ ਤੇ ਰਿਵਾਜ ਹੀ ਨਹੀਂ 9 ਵਜੇ ਤੋਂ ਬਾਅਦ ਬੱਚਾ ਘਰ ਆਵੇ ਭਾਵੇਂ ਕੰਮ ਕਰਦਾ ਹੈ ਮਗਰ ਇਹਨੂੰ ਆਖਿਆ ਆਇਆ ਕਿ ਟਾਈਮ ਤੇ ਘਰ ਆਇਆ ਅਬ ਪੁੱਛਦੇ ਹੀ ਨਹੀਂ ਹੈ ਸਾਰੀ ਸਾਰੀ ਰਾਤ ਬੱਚਾ ਬਾਹਰ ਹੁੰਦਾ ਹੈ ਕਦੀ ਬੱਚਾ ਕਹਿ ਦਿੰਦਾ ਮੇਰੇ ਦੋਸਤ ਕੀ ਦਾਵਤ ਥੀ ਕਦੀ ਮੁਝੇ ਆਫਿਸ ਕਾ ਕਾਮ ਥਾ ਹਾਏ ਹਾਏ ਕਿਹੜਾ ਆਫਿਸ ਹੈ ਜਿਹੜਾ ਤੰਜਿਤ ਪੜਾ ਕੇ ਤੈਨੂੰ ਘਰ ਭੇਜ ਮਾਂ ਜੀ ਅਖਰਾਜਾਤ ਤੋਂ ਹੀ ਪਤਾ ਲੱਗ ਜਾਂਦਾ ਬੰਦੇ ਦਾ ਆ ਸਾਡਾ ਜ਼ੁਲਫੀ ਜਿਹੜਾ ਹੈ ਸਾਲ ਦੇ ਚ 2 ਵਾਰੀ ਸਾਲ ਗਿਰਾ ਕਰਦਾ ਆਪਣੇ ਮਾਲੀ ਹਾਲਾਤ ਨੀ ਅੰਮਾ ਇਹਦੇ ਠੀਕ ਅੱਧਾ ਕੇਕ ਇੱਕ ਵਾਰੀ ਲਿਆਉਂਦਾ ਅੱਧਾ ਕੇਕ 6 ਮਹੀਨੇ ਬਾਅਦ ਲੈ ਕੇ ਆਉਂਦਾ ਇਹ ਜ਼ੁਲਫੀ ਦੀ ਸਾਲ ਗਿਰਾ ਹੈ ਜਾਂ ਕਪਾਹ ਜਿਹੜੀ ਸਾਲ ਚ 2 ਵਾਰਾਂ ਹੁੰਦੀ ਦੂਜਿਆਂ ਨੂੰ ਆ ਪੋਤਰਾ ਪੁੱਠੇ ਪੁੱਠੇ ਕੰਮ ਕਰ ਨਾ ਪੁੱਤਰ ਠੀਕ ਹੈ ਜੀ ਮਾਂ ਜੀ ਮੈਂ ਠੀਕ ਠਾਕ ਮਾਂ ਠੀਕ ਹੀ ਹਾਂਜੀ ਮਾਂ ਜੀ ਉਹ ਵੀ ਠੀਕ ਹੈ ਅੱਛਾ ਪੁੱਤਰ ਗੋਤਨਾ ਕਣੀ ਜੂਆ ਪੈ ਜਾਣ ਅੰਮਾ ਜੀ ਹੁਣ ਕਮੇਟੀ ਪਾਓ ਤੇ ਮੈਨੂੰ ਜ਼ਰੂਰ ਦੱਸਣਾ ਮੈਂ ਪਵਾਣੀ ਐਤਕੀ ਕਮੇਟੀ ਪਾਓ ਤੇ ਮੈਨੂੰ ਜ਼ਰੂਰ ਦੱਸਣਾ ਪੁੱਤਰ ਮੈਂ ਨਹੀਂ ਪਾਉਂਦੀ ਕਮੇਟੀ ਅੱਛਾ ਮਾਂ ਆ ਪਹਿਲੇ ਕਰੀ ਪਾਈ ਸੀ ਕਮੇਟੀ ਅੱਛਾ ਇੱਥੇ ਹੁੰਦੇ ਸਨ ਸਾਡੇ ਮਹੱਲੇ ਚ ਅੱਛਾ ਲੈ ਕੇ ਨੱਸ ਗਏ ਮੁੜ ਕੇ ਜਿੰਨੇ ਦੀ ਕਮੇਟੀ ਸੀ ਓਨੇ ਪੈਸੇ ਉੱਤੇ ਮੈਂ ਉਹਨਾਂ ਨੂੰ ਲੱਭਣ ਚ ਲਾਏ ਬਸ ਸਮਾਜ ਦੀ ਕਮੇਟੀਆਂ ਚ ਇਹੀ ਰੌਲਾ ਹੁੰਦਾ ਜੇ ਮੈਂ 5 ਲੱਖ ਦੀ ਪਾਈ ਸੀ ਕਮੇਟੀ ਅੱਛਾ ਮੇਰੇ ਕੋਲ 1 ਵੀ ਨਹੀਂ ਦਿੱਤੀ ਗਈ ਪਾਈ ਕਾਹਦੇ ਲਈ ਛਈ ਉਹਨੂੰ ਚੰਗਾ ਘਰ ਬਹਿ ਕੇ ਰੌਲਾ ਪਾ ਲੈਂਦਾ